सत श्री अकाल, अस्सलाम वालेकुम, प्रणाम साहब जी। मैं इस वक्त खड़ा हाँ दसूआ तो हुशियारपुर रोड पर। दसूआ तो कोई 3 किलोमीटर दूर हुशियारपुर वाले पासे पिंड बाजवा की हदूद विच सड़क जा रही है हुशियारपुर नूं। यह गड्डियां हुशियारपुर तो आ रही हैं। इधर है जी दसूआ, दसूआ वाले सड़क जा रही है। सामने बाजवा पिंड नज़र आ रहा है, जिते ट्रक जा रहा इतने बाजवा पिंड है जी। 1947 वेले बिल्कुल कच्चा राह हुंदा सी। पिंड बाजवे की तहसील दसूआ जिला हुशियारपुर है। और यह बाजवे तो चढ़ते इस रोड पर सज्जे हथ एक खूह पैंदा है जी, पुराना हल्टा वाला खूह जिहड़ा कि अज भी मौजूद है। एचडी विच खूह अजे भी मालकां ने सांभ रख्या है, विरासत साडी। और इधर हुंदा सी पिंड गंगियां, और सामने नज़र आ रहा है एक बाग। ये है गंगियां दा कसीमे दा बाग। गंगियां पिंड का अजकल आबाद नहीं है, डेरे हैं। और इस बाग तो ही जिहड़ा पसीमा खत्म हो जाता है, इतों शुरू हो जाता है बाजवा पिंड। सो आओ विखाने तुहानूं पुराना हल्ट, चंडा भाई मौजूद नहीं हैं। लेंदे पंजाब तो एक बजुर्ग शमसदीन डोगर जिसका पिंड के गंगियां सी रोड जा रहा है जी। एक पाकिस्तानी यूट्यूब चैनल पर एक बजुर्ग शमसदीन डोगर जिहड़े कि पिंड गंगियां तो सन, वो वीडियो भी दसदे हैं कि वो इस खूह विच डिग पए सन। आओ उन्हां दा वो वीडियो क्लिप असीं वेखदे हाँ कि खूह विचों किसने बचाया ते किवें डिगे। मेरा नाम शमसुद्दीन डोगर, पहले मेरा नाम वालदे ने अब्दुल मान रखा है। ते तुहाडे बजुर्गां दा की नाम सी? वालद साहब दा। मेरा वालद साहब नाम सी बरकत अली। बरकत अली। ते साडे दादे दा नाम सी मक्खण। अच्छा अच्छा। दादे दा नाम सी सौण। वाह जी वाह, तुहानूं तो सारा याद है। ते तुहाडे पिंड दा की नाम सी? पिंड दा नाम सी गंगियां। तहसील गंगियां, साडी गोट है गंगी। अच्छा। कौम? कौम साडी डोगर है। गंगियां दी तहसील केड़ी सी? तहसील दसूआ। थाना दसूआ। थाना भी दसूआ, डाकखाना भी दसूआ। ते जिला? जिला हुशियारपुर। अच्छा अच्छा अच्छा। मैं जा रहे जी। फिर मैं बेचे पंजवी छे बेचे की थी। अच्छा, बेरशाह। ते बेरशाह तो आपको किन्नी दूर से? बेचे थोड़ी दूर, जिन्ना से ना तो मेरे एक चौब चौना सी करकड़िया सी। अच्छा। ते उसको के बेचे आए ने। अच्छा जी। ते बेचे जे 2 साल पड़े पंजवी छे भी। अच्छा। दसूआ लाके होना उतो? हां, दसूआ उतो दूर थी 4-5 मील दे थी। अच्छा। ते ਉਹ ਲੋਕ ਤੁਰਨਾ ਜਿਹੜੇ ਉਹਨੂੰ ਭਾਰ ਨਹੀਂ ਸਮਝਦੇ। ਅੱਛਾ ਅੱਛਾ। ਤੁਰ ਚੱਲ ਜਾਂਦੇ ਹੁੰਦੇ ਸੀ। ਤੇ ਮੋਹਨ ਸਿੰਘ ਇੱਕ ਖੁੱਲਾ ਸੀ ਠੇਕ। ਮੋਹਨ ਸਿੰਘ? ਹਾਂ, ਇੱਕ ਨਵਾਬ ਨੀਰ ਮਾਸਟਰ ਹੁੰਦਾ ਸੀ ਜਿਹੜੇ ਮੈਨੂੰ ਥਾ। ਅੱਛਾ ਅੱਛਾ। ਤੇ ਮੇਰਾ ਕਲਾਸ ਫੇਲ ਹੁੰਦੇ ਸਮੁੰਦਰ ਸਿੰਘ। ਉਹ ਕਿੱਥੇ ਦਾ ਸੀਗਾ ਸਮੁੰਦਰ? ਬੇਰਸ਼ੇ ਦਾ। ਬੇਰਸ਼ੇ ਦਾ? ਹਾਂ ਹਾਂ। ਤੇ ਉਹਦੇ ਨਾਲ ਅਸੀਂ ਦੇਖੋ ਜੀ ਹੁਣ ਮੇਰੇ ਤੋਂ ਸਭ ਕਰਦੇ ਇੱਕ ਦੂਏ ਨਾਲ। ਜਿਹੜੇ ਉਹਨਾਂ ਦਾ ਤਿਉਹਾਰ ਹੁੰਦਾ ਸੀ, ਗ੍ਰੰਥ ਪੜ੍ਹਦੇ ਹੁੰਦੇ ਸੀ ਗੁਰਦੁਆਰੇ। ਅੱਛਾ। ਉਹ ਮੈਂ ਸਮੁੰਦਰ ਦੇ ਨਾਲ ਚੱਲ ਜਾਂਦਾ ਸੀ ਗੁਰਦੁਆਰੇ। ਗੁਰਦੁਆਰੇ? ਅੱਛਾ ਅੱਛਾ। ਉੱਥੇ ਜਾ ਕੇ ਸ਼ਬਦ ਪੜ੍ਹਨੇ, ਉਹਨਾਂ ਨੇ ਕੋਈ ਗ੍ਰੰਥ ਪੜ੍ਹਦੇ ਹੁੰਦੇ ਸੀ। ਇੱਕ ਦੇ ਹੱਥ 'ਚ ਖੰਭ ਫੜੇ ਹੁੰਦੇ ਸੀ ਮੋਰ ਦੇ। ਅੱਛਾ। ਉਹ ਇੱਦਾਂ ਦੇ ਝਾਲੇ ਸੀ। ਹਾਂ ਹਾਂ ਹਾਂ। ਉਹ ਗ੍ਰੰਥ ਦੇ ਮੁਖੀ ਨਹੀਂ ਬਹਿਣੇ ਦੇ। ਅੱਛਾ। ਅਸੀਂ ਬੈਠੇ ਸਾਹਮਣੇ ਸਾਰੀ ਦੁਨੀਆ, ਅਸੀਂ ਵਿੱਚ ਬੈਠੇ ਸੁਣਦੇ ਸੀ। ਤੇ ਕੀ ਸ਼ੇਰ ਵੀ ਪੜ੍ਹਦੇ ਹੁੰਦੇ ਸੀ ਵਿੱਚ? ਹਾਂ, ਪੜ੍ਹਦੇ ਕਰਦੇ ਹੁੰਦੇ ਸੀ। ਕਿਲੇ ਵਿੱਚ ਬੈਠਾ ਗੁਰੂ ਕੀ ਬਣਾਵਦਾ, ਕਿਲੇ ਵਿੱਚ ਬੈਠਾ ਗੁਰੂ ਕੀ ਬਣਾਵਦਾ, ਕੀ ਬਣਾਵਦਾ ਹੱਥ ਵਿੱਚ ਫੜੀ ਤਲਵਾਰ ਸੱਜਦੀ, ਹੱਥ ਵਿੱਚ ਫੜੀ ਤਲਵਾਰ ਸੱਜਦੀ ਸੱਜਦੀ। ਗੁਰੂ ਜੀ ਕੀ ਜੈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੋ ਬੋਲੇ ਸੋ ਨਾਲ। ਸਤਿ ਸ੍ਰੀ ਅਕਾਲ। ਅੱਛਾ ਅੱਛਾ। ਮੁੜਕੇ ਬੈਠਿਆ ਉਹਨਾਂ ਨੇ ਜਮੀਨਾ ਬੰਨਣਾ ਬੰਨਾ ਉਹਨਾਂ ਦਾ। ਅੱਛਾ। ਉੱਥੇ ਉਹ
ਕੋਈ ਐਸਾ ਚੌਥੇ ਨਹੀਂ ਹੁੰਦਾ। ਤੇ ਤੁਹਾਡੇ ਆਲੇ ਦੁਆਲੇ ਕਿਹੜੇ ਪਿੰਡ ਸੀ ਆਲੇ ਦੁਆਲੇ? ਸਾਡੇ ਆਲੇ ਦੁਆਲੇ ਜੀ ਪਹਿਲੇ ਤਾਂ ਇਹ ਅਜਮੇਰ ਬੇਸ਼ਾ ਵੀ ਖੇੜਾ ਸਜਦਾ। ਅੱਛਾ। ਫਿਰ ਕੋਟਲੀ। ਅੱਛਾ। ਕੋਟਲੀ ਅੱਗੇ ਨਿਹਾਲਪੁਰ। ਨਿਹਾਲਪੁਰ ਮੁੰਡੇ ਦਾ ਨਾਂ। ਅੱਛਾ। ਤੇ ਜਿਹੜੀ ਵੱਡੀ ਕੁੜੀ ਸੀ ਨਾ ਉਹਨੇ ਸੀ ਬਾਬੀ। ਅੱਛਾ। ਇਹ ਅੱਛਾ ਰੱਖੇ ਦਾ ਮੁੰਡਾ ਸੀ ਮਹਿੰਗਾ? ਉਹ ਮੁੰਡਾ ਸੀ ਉਹਨੇ ਬਹੁਤ ਵੱਡਾ ਮੁੰਡਾ ਸੀ। ਕੁੜੀ ਨਾ ਬਾਬੀ ਸੀ ਉਹਨੇ ਬੜੇ ਉੱਥੇ ਦਾਣੇ ਬਣਾਉਣ ਜਾਂਦੇ ਹੁੰਦੇ ਸੀ। ਅੱਛਾ ਦਾਣੇ। ਅੱਛਾ ਭੱਠੀ ਸੀ ਉਹਨਾਂ ਦੀ? ਕੋਈ ਨਾ ਸਾਡੇ ਪਿੰਡਾਂ 'ਚ ਨਾ ਭੱਠੀ ਨਾ ਨਾਈ। ਅੱਛਾ। ਨਾ ਤਰਖਾਣ ਕੋਈ ਸਰਕਾਰੀ ਕੰਮੀ ਜਿਹੜੇ ਵੱਢ ਬਣਾਉਂਦੇ ਨਹੀਂ। ਦਾਣੇ ਬਣਾਉਣ ਤੁਸੀਂ ਕਿੱਥੇ ਜਾਂਦੇ ਸੀ? ਬਾਜਵੇ ਬਜਵੀ ਜਾਂਦੇ। ਅੱਛਾ ਅੱਛਾ ਤੇ ਬਜਵੀ ਸੁਣਿਆ ਤੁਸੀਂ ਇੱਕ ਵਾਰੀ ਖੂਹ 'ਚ ਵੀ ਡਿੱਗ ਪਏ ਸੀ? ਸੜਕ ਤੋਂ ਅੰਬ ਖਾਂਦੇ ਪੀਂਦੇ ਲਾ ਕੇ ਉਹ ਖੱਟੇ ਅੰਬ ਉਹਨਾਂ ਨੂੰ ਤੇ ਲੱਗੀ। ਅੱਛਾ। ਅੱਗੇ ਰਲਾ ਕੋਕਾ ਹੱਟ ਪਕਦਾ ਸੀ। ਚੱਕਰ ਆਉਂਦਾ ਸੀ ਨਾ ਉਹਨੇ ਨੀਵਾਂ ਹੋ ਕੇ ਪਾਰਚੇ ਦੇ ਵਿੱਚ ਹੱਥ ਰੱਖੇ ਪਾਣੀ ਥੱਲੇ ਆਉਂਦਾ ਸੀ ਪਾਣੀ ਆ ਜਾਣੇ ਥਾਂ ਉੱਚਾ ਹੋ ਗਿਆ ਵਿੱਚ ਮੂੰਹ ਹੋ ਕੇ ਪਾਣੀ ਪੀਂਦਾ ਸੀ। ਅੱਛਾ। ਉਹ ਪਿੱਛੋਂ ਟੱਗਾ ਆਇਆ ਉਹਨੇ ਮਾਰੇ ਸਿੰਘ ਮੈਂ ਪਾਰਟੀ ਦੇ ਉੱਤੇ ਨਹੀਂ ਗਾਣ। ਅੱਛਾ। ਮੈਂ ਜਨਾਬ ਇਹ ਬਈ ਮੇਰਾ ਹੱਥ ਫਸਿਆ ਹੱਥ ਦੇ ਵਿੱਚ ਅੰਬ ਫੜਿਆ। ਅੱਛਾ। ਉਹਨੇ ਅੰਬ ਨੇ ਨਾ ਮੈਨੂੰ ਉਹ ਟਿਕਣ ਨਹੀਂ ਦਿੱਤਾ ਹੱਥ ਉੱਤੇ ਲੱਗਿਆ। ਅੱਛਾ। ਲੇਕਿਨ ਮੈਂ ਉਹ ਜਿੰਨੀਆਂ ਟਿੰਡਾਂ ਭਰੀਆਂ ਸੀ ਨਾਲ ਮਹਿਲ ਸੀ ਉਹਦੇ ਦਰਮਿਆਨ ਦੇ ਵਿੱਚੋਂ ਨਹੀਂ ਪੂਰੇ ਵਿੱਚ ਗਿਆ। ਓਹੋ। ਅੱਛਾ ਤੁਹਾਡਾ ਹੱਥ ਨਹੀਂ ਪਿਆ ਮੰਨਣਾ? ਮੇਰਾ ਹੱਥ ਪਿਆ ਰਹਿ ਗਿਆ। ਮੈਂ ਜਾ ਕੇ ਅੱਧ ਤੱਕ ਮੈਨੂੰ ਹੋਸ਼ ਰਿਹਾ ਫਿਰ ਮੈਨੂੰ ਹੋਸ਼ ਨਹੀਂ ਰਿਹਾ। ਅੱਛਾ। ਜਿਹੜਾ ਮਗਰ ਬੱਚਾ ਲੱਗਾ ਸੀ ਉਹ ਦੌੜ ਗਿਆ। ਪਾਣੀ ਬਹੁਤ ਕਰ ਗਏ। ਅੱਛਾ ਤੁਸੀਂ ਮਾਲ ਤੋਂ ਵੀ ਬਚ ਗਏ ਤੇ ਮੈਂ ਦੇਖ ਲਓ ਤੁਸੀਂ ਅੱਲਾ ਦੀ ਸ਼ਾਨ ਨਾ ਉਹ ਟਿੰਡਾ ਚ ਲੱਗਾ ਨਾ ਮਹਿਲ ਚ ਲੱਗਾ। ਅੱਛਾ। ਖੂਹ ਦੇ ਵਿੱਚ ਟਿੰਡਾ ਪਾਣੀ ਚੋਂਦਾ ਸੀ। ਅੱਛਾ। ਮੈਂ ਤੁਹਾਨੂੰ ਮੂੰਹ ਕਰਕੇ ਬਾਜ਼ ਮਾਰੀ ਇੱਕ ਤੇ ਫਿਰ ਮੈਂ ਉੱਥੇ ਚੜ੍ਹਨਾ ਸ਼ੁਰੂ ਕਰਦਾ। ਅੱਛਾ। ਜਿਹਨੇ ਆਦੇ ਜੀ ਕਹਿਣਾ ਸਿੱਖ ਵੀ ਆਨੇ ਉਹਨੇ ਕਿਹਾ ਹੌਲੀ ਹੌਲੀ ਆਈ ਮੈਂ ਆ ਗਿਆ। ਨਿਆਣੇ ਕੁੱਟਣੀ ਪਾ ਦਿੰਦੇ ਹੁਣ ਆਪੋ ਆਪੇ ਔਖੇ ਹੋ ਗਏ। ਮੈਂ ਕਹਿੰਦਾ ਜੀ ਆਪੇ ਉਹ ਡੇਰੇ ਇੱਕ ਲਗੋਟਾ ਵਾਲੇ ਕਮੀਜ਼ ਤੇ ਮੈਂ ਕਹਿੰਦੇ ਕਹਿਣਾ ਸਾਲ ਲਗੋਟਾ ਪਾਟਾ ਫੇਰ ਮੈਂ ਗਾਹ ਗਏ ਖੂਹ ਦੇਖਣ ਲੱਗਾ। ਅੱਛਾ। ਉਹ ਮੈਨੂੰ ਕਹਿੰਦਾ ਕੀ ਦੇਖਦਾ ਮੈਂ ਮੈਂ ਕਿਹਾ ਬਈ ਜਿਹੜੇ ਵੋਟਾਂ ਟੇਪਿਆ ਉਹਨੇ ਹੱਥ ਬੰਦੇ ਉਹਨੇ ਕਿਹਾ ਬਾਬਾ ਆਇਆ ਦਾ ਉਹ ਮੇਰੀ ਜਾਨ ਛੁੱਟੀ ਡੁੱਬ ਗਿਆ ਮੇਰੀ ਜਾਨ ਨਹੀਂ ਛੱਡੀ। ਅੱਛਾ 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 ਹੁਣ ਕਿਹਾ ਜੇ ਤੂੰ ਡੁੱਬ ਜਾਂਦਾ ਤਾਂ ਡੁੱਬ ਗਿਆ ਮੇਰੀ ਜਾਨ ਨਹੀਂ ਛੱਡਣੀ ਸੀ ਉਹ ਕਹਾ ਜੀ ਮੈਂ ਆ ਗਏ ਨਿਆਣਿਆਂ ਨੇ ਕਿਹਾ ਦੇਖੋ ਇਹ ਥਣੇ ਕੁੜਤੇ ਨਾ ਆਇਆ। ਅੱਛਾ। ਮੈਂ ਰੋ ਪਿਆ। ਅੱਛਾ।
ਆ ਦੇਖੋ ਜੀ ਉਹੋ ਹੀ ਪੁਰਾਣੀ ਮਾਲ ਵਾਹ ਜੀ ਵਾਹ ਇਹ ਖੂਹ ਸੀ ਜੀ ਸਰਦਾਰ ਦਲੀਪ ਸਿੰਘ ਦਾ ਸਰਦਾਰ ਦਲੀਪ ਸਿੰਘ ਦਾ ਖੂਹ ਹੁੰਦਾ ਸੀ ਇੱਧਰ ਮੋੜਦਾ ਸੀ ਉਹ ਨੱਕੇ ਪੁਰਾਣੀ ਮਾਲ ਔਰ ਟਿੰਡਾਂ ਖਤਮ ਹੋ ਚੁੱਕੀਆਂ ਨੇ ਲੇਕਿਨ ਲਓ ਜੀ ਪਾਣੀ ਨਹੀਂ ਹੈ ਇਹ ਸੀ ਉਹ ਖੋ ਅਤੇ ਉਹ ਤਾਂ ਨਵਖਾਨਾ ਜਿੱਥੇ ਵਗਦੀ ਸੀ ਗਾਦੀ ਇਹ ਹੈ ਜੀ ਇੱਥੇ ਹੁੰਦੀ ਸੀ ਗਾਦੀ ਗੱਡੀ ਇੱਥੇ ਰੋਡ ਲੋਹੇ ਦੀ ਲਗਾ ਕੇ ਉੱਥੇ ਗਾਦੀ ਫਿੱਟ ਹੁੰਦੀ ਸੀ ਇਹ ਬਣਿਆ ਹੋਇਆ ਨਿਸ਼ਾਨ ਔਰਤਾਂ ਨੂੰ ਵਿਖਾਉਂਦਾ ਕਿੱਥੇ ਚੱਲਦਾ ਸੀ ਕੁੱਤਾ ਮਾਲ ਦੀ ਟੱਕ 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 ਇੱਥੇ ਚੱਲਦਾ ਸੀ ਕੁੱਤਾ ਜੀ ਔਰ ਇੱਥੇ ਚੱਲਦੇ ਸਨ ਬੋਲਡ ਰਿਚਾਰਜ ਤੇਰੇ ਇੱਥੇ ਹੁੰਦੀ ਸੀ ਗਾਦੀ ਗੱਡੀ ਲੋਹੇ ਦੀ ਲੱਠ ਨਾਲ ਉੱਤੇ ਗਾਦੀ ਫਿੱਟ ਹੁੰਦੀ ਸੀ ਔਰ ਇੱਥੇ ਘੁੰਮਦਾ ਸੀ ਬੋਲਡਾਂ ਨਾਲ ਜੋੜਿਆ ਇਹਦੇ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਜੀ ਪੁਰਾਣੀ ਵਿਰਾਸਤ ਹਲਟਾਂ ਵਾਲਾ ਖੋ ਪਿੰਡ ਬਾਜਵਾ ਤੁਸੀਂ ਦਸੂਆ ਜ਼ਿਲ੍ਹਾ ਹੁਸ਼ਿਆਰਪੁਰ ਇੱਥੇ ਫਿੱਟ ਹੁੰਦਾ ਸੀ ਜੀ ਪਾਤਸ਼ਾਹ ਔਰ ਪਾਣੀ ਡਿੱਗਦਾ ਸੀ ਇੱਥੇ ਵਾਹ ਜੀ ਵਾਹ ਇੱਥੇ ਹੁੰਦਾ ਸੀ ਪਾਤਸ਼ਾਹ ਇੱਕ ਨਿਸ਼ਾਨ ਉਹ ਬਣਿਆ ਹੋਇਆ ਇੱਟਾਂ ਦਾ ਥੋੜ੍ਹਾ ਜਿਹਾ ਲੇਕਿਨ ਜਿਸ ਤਰ੍ਹਾਂ ਕਿ ਖੂਹ ਵਗਦਾ ਸੀ ਮਾਲ ਦੇ ਸਿਧਾਈ ਨਾਲ ਟੰਡਾਂ ਸੇਧ ਨਾਲ ਇਹ ਹੀ ਬੈਠਦਾ ਇੱਥੇ ਸੀ ਆਹ ਨੀਵੀਂ ਜਗ੍ਹਾ ਹੋਈ ਪਈ ਇੱਥੇ ਪਾਤਸ਼ਾਹ ਹੁੰਦਾ ਸੀ ਇੱਥੋਂ ਸਿੱਧਾ ਖੇਤਾਂ ਨੂੰ ਪਾਣੀ ਲੱਗਦਾ ਸੀ ਕਿੰਨੀਆਂ ਰੌਣਕਾਂ ਹੁੰਦੀਆਂ ਹੋਣਗੀਆਂ ਇੱਥੇ ਜਦੋਂ ਪਾਤਸ਼ਾਹ 'ਚੋਂ ਪਾਣੀ ਡਿੱਗਦਾ ਹੋਏਗਾ ਸਾਫ਼ ਸੁਥਰਾ ਪਾਣੀ ਕਲ ਕਲ ਕਰਦਾ ਪਾਣੀ ਔਰ ਇੱਥੋਂ ਪਾਤਸ਼ਾਹ ਰਾਹੀਂ ਇੱਥੇ ਡਿੱਗਦਾ ਹੋਏਗਾ ਉਹ ਅੰਦਾਜ਼ਾ ਲਾਉਂਦੇ ਹਾਂ ਪਾਤਸ਼ਾਹ ਕਿੱਧਰ ਹੁੰਦਾ ਹੋਏਗਾ ਪੰਜਾਬ ਦੀ ਪੁਰਾਣੀ ਵਿਰਾਸਤ ਪੁਰਾਣੀ ਰੌਣਕ ਪਿੰਡਾਂ ਦੀ ਰੌਣਕ ਪੁਰਾਤਨ ਖੂਹ ਹੁੰਦੇ ਸਨ ਪਿੰਡਾਂ ਦੀਆਂ ਰੌਣਕਾਂ ਪਾਤਸ਼ਾਹ ਰਾਹੀਂ ਆੜ ਨਜ਼ਰ ਆ ਰਹੀ ਹੈ ਅਜੇ ਵੀ ਨਿਸ਼ਾਨੀ ਮੌਜੂਦ
मेरे ख्याल पातशाह इत्थे सी ओह इट्टां नज़र आ रही हैं क्योंकि माल की सेध ना ए ही बैठता पातशाह वाली जगह। तुसी देख रहे हो पंजाब की विरासत पुरानी हल्टां वाला खूह। सो घर के जी अजे भी जिहड़ा है ये दीवा बल जाते ने दीवा पिया होया है। दिन दिहाड़ ते दिवाली हो गया जो कोई गुरपुरब होया ये दीवा नज़र आ रहा ये जरूर बाल के जाते हैं जी उन्हें जी पुरातन खूह उन्हां दी याद थोड़ी उच्ची जगह पर बनया हुआ खूह। इत्थे बुझदी सी प्यास राइयां दी आ सारा कच्चा राह हुंदा सी ते सामने नज़र आ रहा अगे पिंड गंगियां इधर गंगियां नूं जांदा अगे गढ़दी वाला हुशियारपुर रोड जांदा सी और जदों इस कच्चे पैदल चलदे आ क्योंकि लोग बहुता पैदल ही चलते सन जदों प्यास लगती सी तो अपने आप खिंच जांदा सी ए खूह वग दे खूह वल इतों बुझाते सन इतने आके वो प्यास लो बाबा जी ऐस आ खूह है वो ये तुम डिग पे सो इधर मुड़ता सी क्यारी दलीप सिंह सरदार दलीप सिंह जिसने शमशुद्दीन डोगर नूं बचाया खूह तो बाहर कढ़िया। खूह नज़र आ रहा जी ये बाद च बनया होया नवी तकनीक नाल पखे रख के इंजना ते लोग चलाते रहने ट्यूबवैल खेतों की सिंचाई वास्ते। यह नज़र आ रहा बाग जी फ्रूट रिसर्च सेंटर दसूआ पिंड गंगियां। सो ये गंगियां के मसीबे हुंदा सी और यह सी खेत पिंड बाजवे दे सामने नज़र आ रही है पिंड गंगियां दी जमीन में बनया हुआ फ्रूट रिसर्च सेंटर गंगियां। लोहे की लट जड़ी जमीन च गड्डी होंदी सी